ਆਹ ਉਹ ਇਹ ਬਾਈ ਜੇ ਜਿਹੜਾ ਮਤਲਬ ਆਹ ਸਿੱਧੂ ਬਾਈ ਦੀ ਹਵੇਲੀ ਜੋ ਤੇ ਆਪਾਂ ਹੁਣ ਇਸ ਟਾਈਮ ਹਵੇਲੀ ਜੀ ਆ ਸੋ ਯਾਰ ਆ ਗਏ ਜੋ ਆਪਾਂ ਦੇ ਸਿੱਧੂ ਬਾਈ ਦੇ ਅੰਦਰ 9 10 11 12 13 14 15 16 ਘਟਨਾ ਤੋਂ ਬਾਅਦ ਆਪਣੇ ਕੋਲੇ ਮੁੱਖ ਮੰਤਰੀ ਇੱਥੇ ਘਰੇ ਆ ਕੇ ਖੋਦੇ ਗੱਲ ਕਹਿ ਕੇ ਗਿਆ ਸੀ ਜਦੋਂ ਬਹੁਤ ਕੁਝ ਲੋਕ ਕਹਿ ਰਹੇ ਨੇ ਵੀ ਐ ਨਿਕਲਣਾ ਨਹੀਂ ਕੋਈ ਕਹਿੰਦਾ ਜੀ ਇਹਦਾ ਨਿਕਲ ਇਹ ਤਾਂ ਹੱਸ ਹੀ ਬਣਿਆ ਰਹਿ ਜੂਗਾ ਦੂਰ ਦੂਰ ਤੋਂ ਸਾਰੇ ਪੰਜਾਬ ਤੋਂ ਕੋਨੇ ਕੋਨੇ ਤੋਂ ਸਾਡੇ ਕੋਲੇ ਸਾਡੇ ਦੁੱਖ ਵਿੱਚ ਸ਼ਰੀਕ ਹੋਣ ਆਉਨੇ ਹੋ ਤੇ ਉਹ ਕੁਰਸੀ ਕੁਰਸੀ ਵੀ ਉਹੀ ਜੋ ਨਾਲੇ ਦਿਖਾਉਣੇ ਇੱਕ ਬੜੀ ਖਾਸ ਚੀਜ਼ ਜਿਹੜੀ ਹੋਣ ਹੀ ਬਣੀ ਆ ਉਹ ਮਤਲਬ ਘਾਟ ਹੀ ਤੁਸੀਂ ਵੀਡੀਓ 'ਚ ਵੇਖੀ ਹੋਊਗੀ गुड मॉर्निंग गाइस वेलकम टू द अनदर व्लॉग किवें हो जी सारे सो टाइम हो गया जी 8:10 हो चुके हैं सो अज का व्लॉग होने वाला बहुत ही ज्यादा खास क्योंकि अज आप चले हाँ फिर सिद्धू मूसेवाले बाई के पिंड मैं तो हो आया हैगा तो गुरलाल भी मेरे ना एक बार हो आया है तो कुलराज ने जाना है उस तरह मानसिक काम है सानू फिर लागे तो मूसा पैंता है तो फिर ये आते अं भी देखना बाई सिद्धू का घर हूँ आप चले हाँ अर्श नू लैन अर्श नू पिक करके तो फिर आप जाना है आन का वे हेलो है सो अर्श भी आ गया जे तो पहलों तो आप इतों हरीके हरीके फिर मोगा तो मोगे बाद च बरनाले बरनाले फिर अगे मानसा तो टाइम हो गया 8:20 हो चुके मे भी आप तिना साढ़े तिना घंटे पहुँच जाना उ तुम मैं मस्टैंक से हमर दिखा अजे कल ही इंपोर्ट हुई अमृतसर के बंद ने किसी ने लिया अमेरिका तो इंपोर्ट हुई वो दिखा तुम मैं वेखी है कि घंट इतर आ जे हमर नती मई तो बाद पहला एतवार अंकल तो मे भी पता नहीं इतने है नहीं कन्फर्म नहीं आ उस तरह का उन्होंने वीडियो वूडियो देखी जी लेटेस्ट पाई वह यूके की आ पर पता भी नहीं हो भी सकते इतने आंटी तो इतने तेल पवारी है यार हूँ एक लिमो च तेल भी खत्म होने वाला मोगे तक तो हैगी सिंगल सड़क तो मुड़के अगे तो बाद च हाईवे आ वड्डा मेन रोड ही आ 11:30 बजे तक आप पहुँच जाना मानसर है 43 किलोमीटर बरनाले आप है तो घंटे च आप मानसे पहुंच जाना सो पहुंच चले जो मानसा मानसा रह गया जो सारा 7 किलोमीटर सो मानसा पहुंच चुके हैं तो अगे हम 1 किलोमीटर जाके तो राइट हो जाना है तो फिर भाई सिद्धू के घर वालू जाता राह सो चाह पी लीए तो फिर हम चलते हैं आप इतों अपना आ इधर राइट न चल जाता है मानसे वो अपने सिद्धू बाई के पिंड मूसे तो आ इधर जो इधरों गड्डिया होंगे ये चल जाता जो जवार के आने जाना है मूसे वाले बाई के पिंड सो इतों अगे है 7 किलोमीटर बाई का पिंड इतों करिए हूँ इतों राइड कर ला आप पहले घर वाल ही जाना है ना हवेली पुराना घर पिंड चा परे बार हाउस इतने आवे आओ मगर सलूना इतने ही भाई सिद्धू मतलब कटिंग वटिंग दाढ़ी दुड़ी इस तरह सैट सुट करवा गड्डिया गड्डिया चेक करो तीन उधर अजे तो दरवाजा बंद आ टाइम हो गया अजे 11:30 हो चुके आ 12 बजे नियर अबाउट मेरे हिसाब न खोलन गए गेट का आप गड्डी कर दी पार्क इतने तो फिर आप चलते हैं उधर दिखाने फिर तुम सारा सो आ जे वेलो गड्डी आई जो जम्मू तो मूसा पिंड जम्मू तो आए जो तो मगर ना बोर्ड भी लाया तो यार वक्री वाइब जी इतने आने क्यों लग पी एक तो मतलब आसे पासे जिदा ट्रैक्टर ट्रुक्टर वगन देना हूँ तो बाई सिद्धू के ही गाने लगे उ आ घर जो तुम उदो पिछली बार भी विखाया है ना तो आ घर इतने रहा कोई नहीं आ तो उन्होंने कैमरे जोड़े उधर सिद्धू बाई की हवेली करके लाए हैं तो आते हैं भी यदि जी फुटेज आ सीधी वो उ मोहाली जाती है सो डेली इन्ना ही कट रहा इतने अज संडे आ डेली मतलब इन्ना ही 10,000 बंदा का रोज आ पक्का उधर भी भीड़ वेखो तो कि चेक करो पहलों तो यार दुकाना दुकाना सारिया वो स्टैचू लागे होंगे है हूँ मतलब हवेली अगे भी सारिया लागू देखो तीन और वे उतों तक सारिया दुकाना उतों तक ही लगिया
सिद्धू भाई ने गाना भी गाया, कहिंदा लोकी छुआं उत्ते इकट्ठ करदे, साडे हुंदा आ हवेली अगे नहीं। अजे बाहर खलोते आ, अंदर भी काफ़ी लोग है मे बी उन्होंने जेडे वेखी जाते उन्होंने फिर बाहर खिलाई जाते हैं तो इन्हों की मतलब फिर टर्न आऊगी। अजय स्टैचू को भी काफ़ी जने है तो गड्डिया उधर भी किनिया लगिया वेखो तीन। हाँ वेखो यार किन्ने लोग मतलब भर भर के आते हैं का एक अगे लगा वे और बैग में आने दोनों ही भरे हो। आ गए जो आप सिद्धू भाई के अंदर, आ सिद्धू भाई की फोटो वेखो लगी, आ जो रूम है जरा साइड से रूम ना उन्होंने मतलब बाहरले गेट के नाल रूम आ जो रूम है। आ फोटो तो देखो अंकल के साइन भी हुए बस टैंक आ गई मे बी शूट शाट करना है या की करना है पता नहीं। आ जे रूम ना जो देखा दे जो है ना ये सिद्धू भाई ने ता बनाए हैं कि मतलब जो कोई आता है दूरों आता मतलब उन्होंने मिलने वास्ते उन्होंने कोई फैन कोई भरा दूरों आता है सो वो इतने स्टे कर सकता है जो उन्होंने नेरा नूरा हो जाता अड़े दोनों कमरे दरवाजे मेन दरवाजे के साइड से ना वो ता बनाए हैं। आ सिद्धू भाई की हवेली जो तो आप इस टाइम हवेली से हाँ देख सकते हो तुम। प्रोग्राम कह दिंदे ने पर आखिर उस नूं बच्चे नूं प्यार करन वाले तुसी सारे जिन्ने लोग हो सारे असलियत तो जाणो फिर भी साल दे बाद मैं अज बैठा सवेरे घरे मत्था जिहा मारी जावां वी यार साल च होया की है की आपां ਕਿੱਥੋਂ ਚੱਲੇ ਕਿੱਥੇ ਗਵਾਇਆ ਆਪਾਂ ਇੱਕ ਜ਼ਿਕਰ ਜਿਹਾ ਕਰਨ ਲੱਗ ਗਿਆ ਪਹਿਲੀ ਉਸ ਘਟਨਾ ਤੋਂ ਬਾਅਦ ਆਪਣੇ ਕੋਲ ਮੁੱਖ ਮੰਤਰੀ ਇੱਥੇ ਘਰੇ ਆ ਕੇ ਖੁਦ ਇਹ ਗੱਲ ਕਹਿ ਕੇ ਗਿਆ ਸੀ ਜਦੋਂ ਅਸੀਂ ਉਹਨੂੰ ਕਿਹਾ ਵੀ ਘੱਟੋ ਘੱਟ ਇਹ ਬੰਦਿਆਂ ਨੇ ਜਿਨ੍ਹਾਂ ਨੇ ਸਿਕਿਉਰਿਟੀ ਲੀਕ ਕੀਤੀ ਹੈ ਇਹਨਾਂ ਦੇ ਤਾਂ ਕੋਈ ਕਾਰਵਾਈ ਕਰ ਲਓ ਜਾਂ ਤੁਹਾਡਾ DGP ਇਸ ਤਰ੍ਹਾਂ ਦੇ ਪੁੱਠੇ ਸਿੱਧੇ ਉਦੋਂ ਉਸ ਵੇਲੇ ਉਹ ਵੀ ਬਿਆਨ ਦੇ ਗਿਆ ਸੀਗਾ ਵੀ ਇਹ ਤਾਂ ਇੱਕ ਇਹਨਾਂ ਦੀ ਆਪਸੀ ਲੜਾਈ ਦਾ ਸਿੱਟਾ ਹੈ ਉਦੋਂ ਇੱਥੇ ਘਰੇ ਕਹਿ ਗਿਆ ਵੀ ਮੈਂ ਬਿਲਕੁਲ ਇਹਨਾਂ ਦੇ ਸਾਰਿਆਂ 'ਤੇ ਕਾਰਵਾਈ ਕਰੂੰਗਾ ਉਸ ਵੇਲੇ ਦੇ DGP 'ਤੇ ਵੀ ਕਰੂੰਗਾ ਜਿਨ੍ਹਾਂ ਨੇ ਸਿਕਿਉਰਿਟੀ ਲੀਕ ਕੀਤੀ ਹੈ ਉਹਨਾਂ 'ਤੇ ਵੀ ਕਰੂੰਗਾ। ਮੈਂ ਅੱਜ ਦੇਖ ਰਿਹਾ ਸੀ ਵੀ ਕਿਸੇ 'ਤੇ ਕੋਈ ਕਾਰਵਾਈ ਨਹੀਂ ਬਲਕਿ ਇਹ ਗੱਲ ਨੂੰ ਇੱਕ ਲੜਾਈ ਦਾ ਰੂਪ ਦਿੱਤਾ ਜਿਹੜੀ ਕਿ ਇਹਨਾਂ ਦੀ ਡਿਊਟੀ ਬਣਦੀ ਸੀ ਵੀ ਉਹਨਾਂ ਬੰਦਿਆਂ 'ਤੇ ਕਾਰਵਾਈ ਕਰਦੇ ਵੀ ਤੁਸੀਂ ਮੀਡੀਆ ਨੂੰ ਕਿਉਂ ਛਾਇਆ ਕੀਤੀ ਜਾਂ ਇਹ ਗੱਲਾਂ ਜੇ ਤੁਸੀਂ ਇੱਕ ਆਪਾਂ ਅਸੀਂ ਕਹਿੰਦੇ ਹਾਂ ਵੀ ਇਹ ਗੁਪਤ ਹੁੰਦੀਆਂ ਨੇ ਗੱਲਾਂ ਇਹ ਜਾਰੀ ਨਹੀਂ ਕੀਤੀਆਂ ਜਾਂਦੀਆਂ ਆਪਣੀ ਤਾਂ ਗੱਲ ਨੂੰ ਇਹਨਾਂ ਦੇ ਵਜ਼ੀਰ ਨੇ ਵੀ ਕਹਿਤਾ ਵਿਧਾਨ ਸਭਾ 'ਚ ਵੀ ਇਹ ਕੋਈ ਰੋਕਟ ਸਾਇੰਸ ਨਹੀਂ ਅਕਸਰ ਹੀ ਚਲੀ ਜਾਂਦੀ ਹੈ ਇਹ ਤਾਂ ਕਹਿੰਦਾ ਲੋਕਾਂ 'ਚ ਜਾਣੀ ਹੁੰਦੀ ਹੈ ਗੱਲ ਇਹਨਾਂ ਦੀਆਂ ਮੈਂ ਪਿਛਲੇ ਰੋਜ਼ ਅਖਬਾਰ ਪੜ੍ਹਦੇ ਹਾਂ ਜਦੋਂ ਰੋਜ਼ ਸੋਸ਼ਲ ਮੀਡੀਆ ਦੇਖਦੇ ਹਾਂ ਬਹੁਤ ਸਾਰੀਆਂ RTA ਪਾਈਆਂ ਨੇ ਇਹਨਾਂ ਦੇ ਵੀ ਤੁਹਾਡਾ ਹੈਲੀਕਾਪਟਰ ਕਿੰਨਾ ਚਿਰ ਚੱਲ ਗਿਆ ਤੁਸੀਂ ਕਿੱਥੇ ਖਰਚਾ ਕਰਦੇ ਹੋ ਜਾਂ CM ਦੀ ਸਿਕਿਉਰਿਟੀ 'ਚ ਕਿੰਨੇ ਬੰਦੇ ਨੇ ਤਾਂ ਇਹਦੀ ਮਾਤਾ ਦੇ ਕਿੰਨੇ ਨੇ ਭੈਣ ਦੇ ਕਿੰਨੇ ਨੇ ਲੋਕਾਂ ਨੇ RTA ਪਾਈਆਂ ਹੋਈਆਂ ਨੇ ਉਹਦੇ ਜਵਾਬ ਇਹ ਇੱਕੋ ਗੱਲ 'ਚ ਲੈਣ 'ਚ ਦੇ ਦਿੰਦੇ ਨੇ ਵੀ ਇਹ ਸਿਕਿਉਰਿਟੀ ਦਾ ਮਾਮਲਾ ਹੈ ਤਾਂ ਤੁਹਾਨੂੰ ਦੱਸਿਆ ਨਹੀਂ ਜਾ ਸਕਦਾ ਫਿਰ ਇਹ ਦੂਰਾ ਮਾਪਦੰਡ ਕਿਉਂ ਜਦੋਂ ਤਾਂ ਸਾਡੇ ਬੱਚੇ ਦਾ ਕਤਲ ਕਰਾਉਣਾ ਸੀ ਜਾਂ ਹੋਰ ਲੋਕਾਂ ਦੇ ਬੱਚਿਆਂ ਦੇ ਮਰਵਾਉਣੇ ਨੇ ਉਦੋਂ ਤਾਂ ਕਹਿੰਦੇ ਕੋਈ ਗੱਲ ਨਹੀਂ ਕੋਈ ਰੋਕਟ ਸਾਇੰਸ ਨਹੀਂ ਇਹਨਾਂ ਦਾ ਕੈਬਨਿਟ ਵਜ਼ੀਰ ਕਹਿੰਦੇ ਜਦੋਂ ਇਹਨਾਂ ਦੇ ਆਪਦੇ ਬਾਰੇ ਕੋਈ ਗੱਲ ਪੁੱਛਦਾ ਉਦੋਂ ਕਹਿੰਦੇ ਆ ਵੀ ਦੱਸੀ ਨਹੀਂ ਜਾ ਸਕਦੀ ਇਹਨਾਂ ਗੱਲਾਂ ਦਾ ਇਹ ਕੋਈ ਜਵਾਬ ਨਹੀਂ ਦਿੰਦੇ ਨਾ ਉਸ ਅਧਿਕਾਰੀ 'ਤੇ ਜਾਂ ਕਿਤੇ ਅੱਜ ਤੱਕ ਕੋਈ ਕਾਰਵਾਈ ਹੋਈ ਉਲਟਾ ਹੋਇਆ ਕਿ ਉਹਨਾਂ ਦੋਸ਼ੀਆਂ ਦੀਆਂ ਜਿਹੜਾ ਚਾਹ ਕੇ ਇੰਟਰਵਿਊਆਂ ਕਰਵਾਤੀਆਂ ਜੇ ਉਸ ਬਾਰੇ ਪੁੱਛਦੇ ਆ ਵੀ ਦੱਸੋ ਭਾਈ ਕਿਹਨੇ ਕਰਵਾਈ ਇਹ ਕਿਹਨੇ ਮੈਨੇਜ ਕੀਤਾ ਆਖਰ ਨੂੰ ਐਂ ਤਾਂ ਹੈ ਨਹੀਂ ਗਾ ਕੋਈ ਪੱਤਰਕਾਰ ਵੀ ਸਿੱਧਾ ਹੀ ਫੋਨ ਲਾ ਲਿਆ ਤਾਂ ਉਹਦੇ ਨਾਲ ਇੰਟਰਵਿਊ ਹੋ ਜੂਗੀ ਉਹ ਬਕਾਇਦਾ ਤੁਸੀਂ ਦੇਖ ਲੈਣਾ ਇੱਕ ਜਗ੍ਹਾ ਸਜਾਈ ਗਈ ਹੈ ਉਹਦੇ ਪਰਦਾ ਲੱਗਿਆ ਹੋਇਆ ਕਾਲਾ ਕੋਈ ਸਪੈਸੀਫਿਕ ਜਗ੍ਹਾ ਜਿੱਥੇ ਉਹ ਇੰਟਰਵਿਊ ਹੋਈ ਹੈ ਜਿਹੜੀ ਪਟਿਆਲ ਨਾਲ ਹੋਈ ਹੈ ਅਸੀਂ ਤਾਂ ਰੋਜ਼ ਕਹਿੰਦੇ ਹਾਂ ਸਾਡੇ ਕੋਲ ਜਿੰਨੀ ਕੁ ਇਨਪੁੱਟ ਲੋਕਾਂ ਕੋਲ ਆਉਂਦੀ ਹੈ ਜਾਂ ਕਿਸੇ ਸੋਰਸ ਤੋਂ ਆਉਂਦੀ ਹੈ ਵੀ ਇਹਨਾਂ ਨੇ ਮੈਨੇਜ ਕਰਕੇ ਖੁਦ ਕਰਵਾਈ ਹੈ ਕੋਈ ਜਵਾਬ ਨਹੀਂ ਦਿੰਦੇ ਲਗਭਗ 2.5 ਮਹੀਨੇ ਉਹ SIT ਬਣੀ ਨੂੰ ਵੀ ਹੋ ਗਿਆ ਜਦੋਂ ਕਹਿੰਦੇ ਸਿਰਫ ਅਸੀਂ ਰੋਜ਼ ਗੱਲ ਕਰਦੇ ਵੀ ਦੋ ਹੀ ਬੰਦੇ ਨੇ ਇੱਕ ਇੰਟਰਵਿਊ ਲੈਣ ਵਾਲਾ ਇੱਕ ਦੇਣ ਵਾਲਾ ਭਾਈ
ਉਹ ਤਾਂ ਐਡੀ ਤਾਂ ਸਿੱਟ ਵਾਲੇ ਪਹਿਲੀ ਗੱਲ ਤਾਂ ਇਹ ਡੀਜੀ ਪੱਧਰ ਦਾ ਅਧਿਕਾਰੀ ਉਹਦਾ ਲਾਤਾ ਇਹ ਤਾਂ ਇੱਕ ਐਸਐਚਓ ਨੂੰ ਫੜਾ ਦੋਨੇ ਬੰਦੇ ਉਹਦੇ ਕੋਲੇ ਤਾਂ ਘੰਟਾ ਭੇਜ ਦਿਓ 10 ਮਿੰਟ ਉਹ ਇੰਨੇ ਚਿਰ ਹੀ ਦੱਸ ਦੂਗਾ ਵੀ ਕੌਣ ਐਵੇਂ ਕਿੱਥੇ ਹੋਈ ਹੈ ਕਿਵੇਂ ਮੈਂ ਕੱਲ੍ਹ ਕਿਸੇ ਜਰਨਲਿਸਟ ਦੀ ਇੰਟਰਵਿਊ ਸੁਣ ਰਿਹਾ ਸੀ ਉਹਨੇ ਸ਼ਾਇਦ ਇਹਨਾਂ ਦੇ ਇਹ ਗੱਲਾਂ ਕਰਦੇ ਨੇ ਇਹਨਾਂ ਨਾਲ ਰੋਜ਼ ਟੈਲੀਫੋਨਾਂ 'ਤੇ ਉਹ ਕਹਿੰਦਾ ਵੀ ਮੈਂ ਮੇਰਾ ਵੀ ਕਿਸੇ ਸੋਰਸ 'ਤੇ ਗੱਲ ਹੋਈ ਇਹਨਾਂ ਨਾਲ ਉਹ ਅੱਗੇ ਲਾਰੈਂਸ ਦਾ ਇਹ ਕਹਿੰਦਾ ਮੈਨੂੰ ਕੋਈ ਪੁੱਛੇ ਤਾਂ ਸਹੀ ਮੈਂ ਤਾਂ ਦੱਸਣ ਨੂੰ ਤਿਆਰ ਬੈਠਾ ਤੁਸੀਂ ਪੜ੍ਹ ਲਿਓ ਕਿਸੇ ਦਾ ਬੰਦਾ ਮਤਲਬ ਜਰਨਲਿਸਟ ਦੀ ਐਮ ਰਤੇਸ਼ ਲੱਕੀ ਦੀ ਇੰਟਰਵਿਊ ਸੁਣ ਰਿਹਾ ਸੀ ਕੋਈ ਵੀ ਉਹ ਕਹਿੰਦਾ ਮੈਂ ਤਾਂ ਦੱਸਣ ਨੂੰ ਤਿਆਰ ਬੈਠਾ ਮੈਨੂੰ ਕੋਈ ਪੁੱਛਦਾ ਹੀ ਨਹੀਂ ਤੇ ਫਿਰ ਇਹੋ ਜਿਹੀ ਸਰਕਾਰ ਤੋਂ ਆਪਾਂ ਕੀ ਤਾਂ ਨਿਆਂ ਦੀ ਆਸ ਰੱਖੀਏ ਵੀ ਜਿਹੜੇ ਇਹਨੇ ਇਦੋਂ ਤਾਂ ਹੁਣ ਗੱਲ ਇਹ ਇੱਧਰ ਨੂੰ ਘੁੰਮਦੀ ਜਾਂਦੀ ਹੈ ਵੀ ਜਿਵੇਂ ਇਹਨਾਂ ਨੂੰ ਸਾਰੀ ਗੱਲ ਦਾ ਖੁਦ ਨੂੰ ਪਤਾ ਸੀ ਇਦੋਂ ਗਾਹਾਂ ਵਾਲੀ ਪੈੜ ਸ਼ਾਇਦ ਇਹਨਾਂ ਦੇ ਆਪਦੇ ਘਰ ਵੱਲ ਜਾਂਦੀ ਹੋਵੇ ਤਾਂ ਨਹੀਂ ਇਹ ਕੁਛ ਕਰਦੇ ਇਹ ਇਸ ਪਾਸੇ ਨੂੰ ਮਤਲਬ ਹੁਣ ਦਿਮਾਗ 24 ਘੰਟੇ ਜਦੋਂ ਕਿਉਂਕਿ ਸੋਚੀ ਤਾਂ ਚਾਹੀਦੀ ਹੈ ਇੱਕੋ ਵਿਸ਼ੇ 'ਤੇ ਸਾਰਾ ਦਿਨ ਵੀ ਜੇ ਕੋਈ ਇਹ ਗੱਲ ਕਿਸੇ ਪਾਸੇ ਤੋਰਦੇ ਨਹੀਂ ਸ਼ਾਇਦ ਕਿਤੇ ਨਾ ਕਿਤੇ ਇਹ ਇਹ ਪੈੜਾਂ ਇਹਨਾਂ ਦੇ ਘਰ ਨੂੰ ਨਾ ਜਾਂਦੀਆਂ ਹੁਣ ਜਾਂ ਕਿਤੋਂ ਇਹਨਾਂ ਦੀ ਨਾਲ ਮਿਲੀ ਭੁਗਤ ਨਾ ਹੋਵੇ ਜੇ ਕੋਈ ਇਹ ਮਤਲਬ ਉਸ ਗੱਲ 'ਤੇ ਆਉਂਦੇ ਨਹੀਂ ਐਡੀ ਗੱਲ ਨਹੀਂ ਜਿਹੜੇ ਜਿੰਨੀ ਕੁ ਆਪਾਂ ਮੰਗ ਕਰਦੇ ਹਾਂ ਨਾ ਉਹ ਮੁੱਢਲੇ ਬੰਦੇ ਨੇ ਹੋ ਸਕਦਾ ਉਹ ਅਖੀਰਲੀ ਕੜੀ ਨਾ ਵੀ ਹੋਣ ਇਹਦੇ ਪਿੱਛੇ ਹੋਰ ਵੀ ਬਹੁਤ ਵੱਡਾ ਕੋਈ ਸ਼ਡਯੰਤਰ ਹੋ ਸਕਦਾ ਪਰ ਘੱਟੋ ਘੱਟ ਉਹ ਫਾਸਟ ਜਿਹੜੀ ਇਸ ਤੋਰੀ ਨੂੰ ਤੋਰਨ ਵਾਲੀ ਕੜੀ ਜ਼ਰੂਰ ਹੈ ਜਿਹੜੀ ਪਿਛਲੇ ਸਾਲ ਭਰ ਤੋਂ ਉਹਨਾਂ ਲੋਕਾਂ ਨੇ ਜਿਹੋ ਜਿਹਾ ਮਾਹੌਲ ਸਿਰਜਿਆ ਇਸ ਗੱਲ ਨੂੰ ਜਨਮ ਦਿੱਤਾ ਉਹ ਤੋਂ ਬਾਅਦ ਤਾਂ ਜਦੋਂ ਕੋਈ ਮਾਹੌਲ ਸਿਰਜਿਆ ਜਾਂਦਾ ਫਿਰ ਤਾਂ ਉਹਨੂੰ ਕੋਈ ਵੀ ਧਿਰ ਇਹਨਾਂ ਗੱਲਾਂ ਨੂੰ ਦੇਖ ਕੇ ਲੱਗਦਾ ਵੀ ਇਹਨਾਂ ਦੀ ਲੋਕਾਂ ਦੀ ਨੀਤ 'ਚ ਫਰਕ ਹੈ ਨੀਤ 'ਚ ਫਰਕ ਤਾਂ ਫਿਰ ਸਾਡੇ ਜੋ ਇਹ ਆਪਣੀ ਗੱਲ ਨਹੀਂ ਸੁਣਦੇ ਅਤੇ ਆਪਾਂ ਜਾਈਏ ਤਾਂ ਜਾਈਏ ਕਿੱਥੇ ਜੇ ਕਿਸੇ ਲੋਕਾਂ ਕੋਲ ਚਲੇ ਜਾਂਦੇ ਹਾਂ ਵੀ ਤੁਸੀਂ ਭਾਈ ਸਾਡੀ ਗੱਲ ਸੁਣ ਲਓ ਜਾਂ ਇਹਨਾਂ ਦਾ ਵਿਰੋਧ ਹੀ ਕਰਦੇ ਹੋ ਇਹਨਾਂ ਨੂੰ ਵੋਟ ਨਾ ਪਾਓ ਫਿਰ ਕਹਿੰਦੇ ਤੁਸੀਂ ਸਿਆਸਤ ਕਰਦੇ ਹੋ ਸਿਆਸਤ ਤਾਂ ਜੇ ਤੁਸੀਂ ਸੱਚ ਗੱਲ ਪੁੱਛੋ ਇਹਨਾਂ ਲੋਕਾਂ ਨੇ ਇੱਕ ਸਿਰਫ ਮੀਡੀਆ ਦੀ ਖਬਰ ਬਣਾਉਣ ਵਾਸਤੇ ਸਿਆਸਤ ਕਰਨ ਵਾਸਤੇ ਹੀ ਸਾਡੇ ਜਵਾਕ ਦਾ ਕਤਲ ਕਰਾਤਾ ਉਸ ਮਤਲਬ ਸਿਕਿਉਰਿਟੀ ਵਾਪਸ ਲੈਣ 'ਚ ਉਹਨਾਂ ਬੰਦਿਆਂ 'ਚ 425 ਜਿਹੜੇ ਬੰਦੇ ਸੀ ਸਾਰਿਆਂ ਨੂੰ ਦੁਬਾਰੇ ਦਿੱਤੀ ਉਹਦੇ 'ਚੋਂ ਨਿਕਲਿਆ ਕੀ 10 ਦਿਨਾਂ ਬਾਅਦ ਸਾਰੇ ਬੰਦੇ ਵਾਪਸ ਮੋੜਨੇ ਪੈ ਜੇ ਤੇ ਜਵਾਕ ਦਾ ਕਤਲ ਹੋ ਗਿਆ ਇਹ ਸਿਆਸਤ ਅਸੀਂ ਕਰਦੇ ਹਾਂ ਕਿ ਇਹਨਾਂ ਲੋਕਾਂ ਨੇ ਕੀਤੀ ਬਹੁਤ ਕੁਛ ਲੋਕ ਕਹਿ ਰਹੇ ਨੇ ਵੀ ਐਂ ਨਿਕਲਣਾ ਨਹੀਂ ਕੋਈ ਕਹਿੰਦਾ ਜੀ ਇਹਦਾ ਨਿਕਲ ਇਹ ਤਾਂ ਹੱਸ ਹੀ ਬਣਿਆ ਰਹਿ ਜੂਗਾ ਚਲੋ ਇਹ ਸਮੇਂ ਦੀ ਤਾਕਤ ਆ ਜਿੰਨਾ ਚਿਰ ਆਪਦੇ ਕੋਲ ਕੋਈ ਤਾਕਤ ਨਾ ਹੋਵੇ ਜਾਂ ਸੁਣਨ ਵਾਲੀ ਕੋਈ ਧਿਰ ਕੁਰਸੀ 'ਤੇ ਨਾ ਬੈਠੀ ਹੋਵੇ ਉਹਨਾਂ ਚਿਰ ਸ਼ਾਇਦ ਇੱਦਾਂ ਹੀ ਹੁੰਦਾ ਅਤੇ ਆਪਾਂ ਇਸ ਲੜਾਈ ਨੂੰ ਆਪਦੇ ਨੂੰ ਜਾਰੀ ਰੱਖਾਂਗੇ ਇੰਨਾ ਕਹਿੰਦਾ ਤੁਹਾਡੇ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨ ਵਾਲੀ ਰਹਿ ਗਈ ਸੀ ਇੱਕ ਗੱਲ ਭਗਵੰਤ ਮਾਨ ਵਾਰੀ ਆ ਤੁਸੀਂ ਬਹੁਤ ਸਵੇਰ ਆ ਕਿ ਬਾਹਰਲੇ ਬੰਦਿਆਂ ਨੂੰ ਅਸੀਂ ਇੱਥੇ ਮੰਗਾਵਾਂਗੇ ਇਹੋ ਜਿਹਾ ਮਾਹੌਲ ਦੇ ਦਾਂਗੇ ਬਾਹਰਲੇ ਫੋਰਨ ਵਾਲੇ ਇੱਥੇ ਆਉਣ ਲੱਗ ਜਾਣਗੇ ਆਈਲੈਸ ਸੈਂਟਰ ਬੰਦ ਹੋ ਜਾਣਗੇ ਮੈਨੂੰ ਭਗਵੰਤ ਮਾਨ ਦਾ ਤਾਂ ਪਤਾ ਨਹੀਂ ਇਹਦੇ ਸੱਦੇ ਹੋਏ ਬੰਦੇ ਇੱਥੇ ਕਦੋਂ ਆਉਣਗੇ ਵਾਪਸ ਜਾਂ ਕਦੋਂ ਇਹ ਬਾਹਰਲਿਆਂ ਨੂੰ ਆ ਕੇ ਨੌਕਰੀਆਂ ਕਰਨ ਦੇ ਇੱਥੇ ਯੋਗ ਬਣਾਊਗਾ ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਸਿਰਫ ਲਿਫਾਫੇਬਾਜ਼ੀ ਤੋਂ ਬਿਨਾਂ ਜਾਂ ਚੁਟਕਲਿਆਂ ਤੋਂ ਸਮਾਂ ਕੋਈ ਗੱਲ ਸਿਰੇ ਲਾਊਗਾ ਹਾਂ ਉਮੀਦ ਇਹਨਾਂ ਤੋਂ ਬਹੁਤ ਸੀ ਪਿਛਲੇ 10-15 ਜਾਂ 20-25 ਸਾਲਾਂ ਦਾ ਜਿਹੜਾ ਸਿਸਟਮ ਚੱਲਦਾ ਸੀ ਮੈਨੂੰ ਆ ਲੱਗਦਾ ਉਦੋਂ ਕਈ ਗੁਣਾ ਹੱਦਾਂ ਟੱਪ ਗਿਆ ਇਹੀ ਤੁਹਾਨੂੰ ਬੇਨਤੀ ਹੈ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਤਾਇਆ ਜੀ ਦਾ ਬਹੁਤ ਭਾਵੁਕ ਗੱਲਾਂ ਤੁਹਾਡੇ ਨਾਲ ਕੀਤੀਆਂ ਸਰਕਾਰ ਦੀਆਂ ਨਾਕਾਮੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਅਸੀਂ ਬੇਨਤੀ ਕਰਾਂਗੇ ਉਹਦਾ ਮਾਤਾ ਜੀ ਦਾ ਸਿਰ ਠੀਕ ਨਹੀਂ ਫਿਰ ਵੀ ਦੋ ਸ਼ਬਦ ਤੁਹਾਨੂੰ ਧੰਨਵਾਦ ਕਹਿਣਗੇ ਅਤੇ ਉਹ ਧੰਨਵਾਦ ਦੇ ਸ਼ਬਦ ਹੋਣਗੇ ਇੱਥੇ ਹੀ ਪ੍ਰਵਾਨ ਕਰ ਲਿਓ ਕਿਉਂਕਿ ਵੱਡੀ ਗਿਣਤੀ 'ਚ ਤੁਸੀਂ ਆਏ ਹੋ ਇਕੱਲੇ ਇਕੱਲੇ ਨੂੰ ਨਹੀਂ ਮਿਲਿਆ ਜਾਣਾ ਇਕੱਲੇ ਇਕੱਲੇ ਨਾਲ ਫੋਟੋ ਨਹੀਂ ਹੋਣੀ ਇੱਥੇ ਫਤਿਹ ਬੁਲਾਉਣਗੇ ਉਹੀ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵੇਰ ਤੋਂ ਲੈ ਕੇ ਤਕਰੀਬਨ ਮਤਲਬ ਕਾਫੀ ਗਿਣਤੀ ਦੇ ਵਿੱਚ ਦੂਰ ਦੂਰ ਤੋਂ ਸਾਰੇ ਪੰਜਾਬ ਤੋਂ ਕੋਨੇ ਕੋਨੇ ਤੋਂ ਸਾਡੇ ਕੋਲ ਸਾਡੇ ਦੁੱਖ ਵਿੱਚ ਸ਼ਰੀਕ ਹੋਣ ਆਉਂਦੇ ਹੋ ਇਸ ਲਈ ਮੈਂ ਤੁਹਾਡਾ ਇੱਥੇ ਆਇਆਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਸੋ ਆਂਟੀ ਨਾਲ ਤਾਂ ਫੋਟੋ ਵੀ ਹੋ ਗਈ ਆ ਅਤੇ ਗੱਲਬਾਤ ਵੀ ਜਿਹੜੀ ਕਰਨੀ ਹੈਗੀ ਹੋ ਗਈ ਆ ਸੋ ਆਹ ਬਾਈ ਦੇ ਸਿੱਧੂ ਦੇ ਟ੍ਰੈਕਟਰ ਲੱਗਿਆ ਪਹਿਲਾਂ ਤਾਂ ਉੱਥੇ ਲੱਗੇ ਸੀਗੇ ਬਾਅਦ 'ਚ ਮਤਬਲ ਹੁਣ ਇੱਥੇ ਲਾ ਤੇ ਉਹਨਾਂ ਉਸ ਤਰ੍ਹਾਂ ਫਿਰ ਕੋਈ ਟੱਚ ਟੁੱਚ ਕਰਦਾ ਰਹਿੰਦਾ ਆ ਇਸ ਤਰ੍ਹਾਂ ਕੋਈ ਉੱਤੇ ਬਹਿ ਜਾਂਦਾ ਆ ਤਾਂ ਕਰਕੇ ਫਿਰ ਉਹਨਾਂ ਇੱਥੇ ਲਾ ਕੇ ਆ ਅਤੇ ਆਹ ਬਾਈ ਸਿੱਧੂ ਦੀ ਜੀਭ ਤੁਸੀਂ ਪਿਛਲੇ ਵਲੋਗ 'ਚ ਵੀ ਵੇਖੀ ਹੋਣੀ ਆ ਅਤੇ ਪਰ ਅੱਜ ਤੁਹਾਨੂੰ ਮੈਂ ਕੋਲੋਂ ਦਿਖਾਉਣਾ ਅੰਦਰੋਂ ਸਾਰੀ ਆਹ ਦੇਖੋ ਜਿੱਥੇ ਜਿੱਥੇ ਗੋਲੀਆਂ ਵੱਜੀਆਂ ਸੀਟ 'ਤੇ ਵੀ ਆਹੋ ਦੇਖੋ ਕਿੰਨੀਆਂ ਗੋਲੀਆਂ 1 2 3 4 5 6 7
8 9 10 11 12 13 14 15 16 17 18 19 20 21 22 22 ਇੱਥੇ ਆ ਤੇ ਬਾਕੀ ਸਾਈਡ ਤੇ 5 6 ਸਾਈਡ ਤੇ ਆ ਬਾਕੀ ਜਿਹੜੀਆਂ ਟਾਇਰਾਂ ਟੂਰਾਂ ਚ ਗੋਲੀਆਂ ਵੱਜੀਆਂ ਉਹ ਵੱਖਰੀਆਂ 26 27 ਦਾ ਮਤਲਬ ਇਸ ਤਰ੍ਹਾਂ ਹੀ ਦਿਖਦੀਆਂ ਨਾ ਤੇ ਬਾਕੀ ਜਿਹੜੀਆਂ ਹੋਰ ਸ਼ੀਸ਼ਿਆਂ ਸ਼ੂਸ਼ਿਆਂ ਦੇ ਵੱਖਰੀਆਂ ਵੱਜੀਆਂ ਉਹ ਤੇ ਗੱਲ ਛੱਡ ਦਾਂ ਉਹ ਤਾਂ ਪਰੇ ਦੀ ਗੱਲ ਬਾਕੀ ਤੁਸੀਂ ਸਟੈਚੂ ਤਾਂ ਦੇਖੇਗੇ ਜਿੰਨੇ ਮਤਲਬ ਕਿ ਇਹਨੇ ਨਹੀਂ ਦੇਖੇ ਉਹ ਤੁਸੀਂ ਪਿਛਲੇ ਵਲੌਗ 'ਚ ਦੇਖ ਲਿਓ ਇੱਕ ਸਟੈਚੂ ਆ ਆ ਤੇ ਇੱਕ ਉਹ ਲੱਗਾ ਆ ਉਹ ਮੈਂ ਪਿਛਲਾ ਵਲੌਗ ਜਿਹੜਾ ਪੂਰਾ ਡਿਟੇਲ 'ਚ ਬਣਾਇਆ ਸੀ ਉਹ ਵੀ ਤੁਸੀਂ ਚੈੱਕ ਕਰ ਲਿਓ ਆਪਾਂ ਤੇ ਆ ਗਏ ਜੋ ਬਾਹਰ ਹੋ ਕੇ ਤੇ ਭੀੜ ਵੇਖ ਲਓ ਸਾਨੂੰ 4-5 ਘੰਟੇ ਹੋ ਗਏ ਆ ਤੇ ਅਜੇ ਭੀੜ ਵੇਖ ਲਓ ਅਜੇ ਵੀ ਹੋਰ ਜਾਣੇ ਅੰਦਰ ਜਾਣੇ ਆ ਅਸੀਂ ਤੇ ਬਾਹਰ ਆ ਗਏ ਆ ਤੇ ਆ ਅਜੇ ਜਾਣੇ ਜੋ ਅੰਦਰ 3-4 ਵਾਰਾਂ ਮਤਲਬ ਉਹਨਾਂ ਗੇਟ ਖੋਲਿਆ ਤੇ ਬੰਦ ਕੀਤਾ ਹੈ ਹੁਣ ਫਿਰ ਵਿਖਾ ਕੇ ਲਿਆਉਣੇ ਆ ਅਰਸ਼ ਨੂੰ ਤੇ ਆਪਣੇ ਕੋਲ ਰਾਜ ਨੂੰ ਸਿੱਧੂ ਭਾਈ ਦਾ ਪੁਰਾਣਾ ਘਰ ਗਰਲਾਲ ਨੇ ਵੀ ਨਹੀਂ ਸੱਚ ਵੇਖਿਆ ਮੈਂ ਤੇ ਜਦੋਂ ਪਿਛਲੀ ਵਾਰ ਆਇਆ ਮੈਂ ਵੇਖਿਆ ਸੀਗਾ ਤੇ ਗਰਲਾਲ ਨੇ ਇਹਨਾਂ ਤਿੰਨਾਂ ਨੇ ਨਹੀਂ ਵੇਖਿਆ ਨਾਲੇ ਤੁਹਾਨੂੰ ਉਹ ਵੀ ਲੋਕੇਸ਼ਨ ਵਿਖਾਉਣੀ ਆ ਜਿੱਥੇ ਮੂਸਾ ਜੱਟ ਫਿਲਮ ਦੀ ਸ਼ੂਟਿੰਗ ਹੋਈ ਸੀਗੀ ਹਾਂ ਲੋਕੇਸ਼ਨ ਉਹ ਜੋ ਜਿੱਥੇ ਸਿੱਧੂ ਭਾਈ ਦੀ ਮੂਸਾ ਜੱਟ ਫਿਲਮ ਸ਼ੂਟ ਹੋਈ ਸੀ ਨਾ ਜਿੱਥੇ ਉਹ ਦੁੱਧ ਦੁੱਧ ਡੇਰੀ ਬਣਾਈ ਸੀਗੀ ਆਹ ਲੋਕੇਸ਼ਨ ਜੋ ਆਪਾਂ ਮੇ ਵੀ ਕਿਸੇ ਦਾ ਘਰ ਆ ਆਪਾਂ ਗਾਂ ਤੇ ਨਹੀਂ ਵਿਖਾਉਂਦੇ ਬਾਕੀ ਸਾਈਡ ਤੋਂ ਦੇਖ ਲਓ ਤੁਸੀਂ ਮੂਸਾ ਜੱਟ ਫਿਲਮ ਮਤਲਬ ਮੂਸੇ ਦੀ ਬਣੀ ਸੀ ਮੋਸਟਲੀ ਤੇ ਆ ਜੋ ਫਿਰ ਹੁਣ ਸਿੱਧੂ ਭਾਈ ਦਾ ਪੁਰਾਣਾ ਘਰ ਆ ਮੈਂ ਤੁਹਾਨੂੰ ਦਿਖਾ ਦਿੰਦਾ ਉੱਪਰੋਂ ਦੀ ਆ ਗਏ ਤੇ ਉਹ ਬਾਪੂ ਜੀ ਤੁਸੀਂ ਦੇਖੇ ਹੋਣੇ ਜਿਹੜੇ ਉੱਥੇ ਮੋਸਟਲੀ ਬੈਠੇ ਹੁੰਦੇ ਆ ਜਿਹੜੇ ਜ਼ਿਆਦਾਤਰ ਮਤਲਬ ਉੱਥੇ ਬਾਹਰ ਬੈਠੇ ਹੁੰਦੇ ਨਾ ਸਿੱਧੂ ਭਾਈ ਦੇ ਪੁਰਾਣੇ ਘਰ ਅੱਗੇ ਉਹ ਵੀ ਬਾਪੂ ਜੀ ਉਹ ਬੈਠੇ ਆ ਤੇ ਉਹਨਾਂ ਨਾਲ ਜੇ ਮਤਲਬ ਪਹਿਲਾਂ ਮਿਲੇ ਹਾਂ ਤੁਹਾਨੂੰ ਮੈਂ ਦੱਸਿਆ ਜਿਹੜਾ ਮੈਂ ਪਹਿਲਾਂ ਵਲੌਗ ਬਣਾਇਆ ਸੀਗਾ ਫੁੱਲ ਉਹਦਾ ਲਿੰਕ ਡਿਸਕ੍ਰਿਪਸ਼ਨ 'ਚ ਹੈਗਾ ਜੋ ਉਹ ਦੇਖ ਲਿਓ ਅਤੇ ਉਹ ਬਾਪੂ ਜੀ ਬੈਠੇ ਜੋ ਇਹਦੇ ਆਹ ਬਾਪੂ ਜੀ ਜੋ ਜਿਹਦੇ ਮਤਲਬ ਤੁਹਾਨੂੰ ਇੰਟਰਵਿਊ ਆਉਂਦੇ ਦਿਖ ਜਾਣਗੇ ਇਹਨਾਂ ਦੀ ਹੁਣ ਤੁਹਾਨੂੰ ਇਹੋ ਜਿਹੀ ਚੀਜ਼ ਵਿਖਾਉਣੀ ਆ ਜਿਹੜੀ ਮਤਲਬ ਕਿਸੇ ਇੱਕ ਅੱਧੇ ਨੇ ਮਤਲਬ ਵਿਖਾਈ ਹੋਊਗੀ ਉਹ ਚੀਜ਼ ਵਿਖਾਉਣੀ ਹੁਣ ਤੁਹਾਨੂੰ ਬਾਈ ਸਿੱਧੂ ਜਿਹੜੀ ਨਵੀਂ ਬਣੀ ਆ ਫਰੈਸ਼ ਬਣੀ ਅਜੇ ਆਹ ਸੂਆ ਦੱਸਿਆ ਸੀ ਉਹਨਾਂ ਦੇ ਪਿੰਡ ਵਾਲੇ ਨੇ ਆਹ ਸੂਆ ਦੇ ਇੱਥੋਂ ਅਗਲੀ ਜਿਹੜੀ ਇੱਥੇ ਸਿੱਧਾ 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 ਤੇ ਇੱਥੋਂ ਅੱਗੇ ਜਿਹੜੀ ਆਂਦੇ ਪਈ ਆਉਣੀ ਆ ਤੇ ਉੱਧਰ ਆ ਉਹ ਲੋਕੇਸ਼ਨ ਜਿਹੜੀ ਤੁਹਾਨੂੰ ਦਿਖਾਉਣੀ ਆ ਸੋ ਹੁਣ ਤੁਹਾਨੂੰ ਦਿਖਾਉਣੇ ਆ ਬਾਈ ਸਿੱਧੂ ਦੇ ਖੇਤ ਤੇ ਨਾਲੇ ਦਿਖਾਉਣੇ ਆ ਇੱਕ ਬੜੀ ਖਾਸ ਚੀਜ਼ ਜਿਹੜੀ ਹੁਣ ਹੀ ਬਣੀ ਆ ਉਹ ਮਤਲਬ ਘੱਟ ਹੀ ਤੁਸੀਂ ਵੀਡੀਓ 'ਚ ਵੇਖੀ ਹੋਊਗੀ ਆਹ ਜੇ ਸਿੱਧੂ ਭਾਈ ਦਾ ਖੇਤ ਤੇ ਆਹ ਜੇ ਮੋਟਰ ਜਿੱਥੇ ਤੁਸੀਂ ਇੰਟਰਵਿਊਆਂ ਵੇਖਦੇ ਹੋਣੇ ਜੋ ਬਾਈ ਦੀਆਂ ਇੱਥੇ ਕੁਰਸੀ ਲਾ ਕੇ ਬੈਠ ਜਾਂਦੇ ਸੀ ਉਹ ਬੰਬੀ ਜੋ ਪਰੇ ਉਹ ਵੀ ਤੁਹਾਨੂੰ ਮੈਂ ਦਿਖਾਉਣਾ ਆ ਆਹ ਬਾਈ ਦੇ ਸਿੱਧੂ ਦੇ ਖੇਤ ਖੂਦ ਆ ਸਾਰੇ ਟਿੱਬੇ ਟਿੱਬੇ ਹੀ ਆਦੇ ਮਤਲਬ ਟਿੱਬੇ ਉਹ ਹੁੰਦੇ ਜਿੱਥੇ ਕੁਝ ਕਈ ਤਰ੍ਹਾਂ ਉੱਚੀਆਂ ਜੀਆਂ ਜਗ੍ਹਾ ਹੋਵੇ ਕੁਝ ਕੁ ਪੈਲੀ ਨੀਵੀਂ ਜਗ੍ਹਾ ਤੇ ਉਹਨਾਂ ਨੂੰ ਟਿੱਬੇ ਆਉਂਦੇ ਆ ਤੇ ਆਹ ਜਗ੍ਹਾ ਜੋ ਜਿਹੜੀ ਹੁਣ ਤੁਹਾਨੂੰ ਮੈਂ ਦਿਖਾਉਣਾ ਜਿਹੜੀ ਨਵੀਂ ਬਣਾਈ ਆ 29 ਮਈ ਤੋਂ ਪਹਿਲਾਂ ਮਤਲਬ ਬਣਾਈ ਤੇ 29 ਮਈ ਨੂੰ ਮਤਲਬ ਇਹ ਇਨੈਗਰੇਸ਼ਨ ਕੀਤੀ ਸੀ ਉਦਘਾਟਨ ਮਤਲਬ ਕਹਿ ਸਕਦੇ ਜਿਤਨਾ ਤੁਸੀਂ ਉਹ ਕੀਤਾ ਸੀਗਾ ਯਾਰ ਉਹ ਤੁਸੀਂ ਵੇਖਿਆ ਹੋਣਾ ਮੈਂ ਫੋਟੋ ਲਾ ਦੂੰਗਾ ਬਣਾਇਆ ਤਾਂ ਉਹਨਾਂ ਬੜਾ ਵਧੀਆ ਸੀ ਤੇ ਪਰ ਮੀਂਹ ਪੈ ਗਿਆ ਜੋ ਆਵੇ ਮੀਂਹ ਪਿਆ ਨਾ ਉਹ ਤਾਂ ਕਰਕੇ ਸਾਰੀ ਖਰਾਬ ਹੋਈ ਆ ਤੇ ਤੁਹਾਨੂੰ ਮੈਂ ਦਿਖਾਉਣਾ ਤੇ ਆਵੇ ਆਹ ਸਾਰਾ ਬਣਾਇਆ ਸਿੱਧੂ ਬਾਈ ਦਾ ਮਿੱਟੀ ਪੁੱਟ ਕੇ ਇਹ ਹੱਥ ਆ ਆਵੇ ਆਹ ਹੱਥ ਆ ਆਹ ਜਿਹੜਾ ਆਹ ਬਾਂਹ ਆ ਤੇ ਉਹ ਸਿੱਧੂ ਬਾਈ ਦਾ ਇਹ ਮੈਨੂੰ ਪਤਾ ਨਹੀਂ ਹੁਣ ਕੁੱਖ ਜੀ ਤਰ੍ਹਾਂ ਕੁੱਖ 'ਚ ਬਣਾਇਆ ਆ ਜਾਂ ਵੀ ਹਾਂ ਟਿੱਬਿਆਂ ਨੂੰ ਜੱਫੀ ਪਾਉਣ ਦਿਆ ਉਹ ਬਣਾਇਆ ਆ ਹਾਂ ਮਿੱਟੀ ਆਪਣੀ ਨੂੰ ਮਿੱਟੀ ਆਪਣੀ ਜੱਫੀ ਪਾਉਣ ਦਿਆ ਉਹ ਮਿੱਟੀ ਪੁੱਟ ਕੇ ਸਾਰਾ ਬਣਾਇਆ ਸਾਈਡ ਤੋਂ ਇਹ ਯਾਰ ਬੜਾ ਵਧੀਆ ਬਣਾਇਆ ਮੀਂਹ ਪੈਣ ਕਰਕੇ ਖਰਾਬ ਹੋ ਗਿਆ 29 ਮਈ ਕਰਕੇ ਬਣਾਇਆ ਸੀਗਾ ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਸਿੱਧੂ ਬਾਈ ਦੀ ਬੰਬੀ ਤੇ ਆਹ ਸਿੱਧੂ ਬਾਈ ਦੇ ਖੇਤ ਜੋ ਮਤਲਬ ਤੁਸੀਂ ਵੇਖਿਆ ਹੋਣਾ ਜਦੋਂ ਬਾਈ ਇੰਟਰਵਿਊ ਦਿੰਦੇ ਹੋਣੇ ਤੇ ਉਹ ਕੁਰਸੀ ਵੀ ਉਹੀ ਜੋ ਕੁਰਸੀ ਜਿਹੜੀ ਦਿਖਦੀ ਨਾ ਤੁਹਾਨੂੰ ਉਹ ਵੀ ਉਹੀ ਜੋ ਜਿੱਥੇ ਬਾਈ ਸਿੱਧੂ ਇੰਟਰਵਿਊ ਦਿੰਦਾ ਹੁਣ ਆਉਂਦੇ ਨਹੀਂ ਉਹ ਟੁੱਟੀ ਕੁਰਸੀ 'ਤੇ ਬੈਠਾ ਸੀਗਾ ਮਤਲਬ ਉਹ ਜਿਹੜਾ ਬਾਊਂਸਰ ਸੁੱਖਾ ਬਾਊਂਸਰ ਉਹਨੇ ਕਿਹਾ ਸੀਗਾ ਤੇ ਆਹ ਸਿੱਧੂ ਬਾਈ ਦੇ ਜੋ ਖੇਤ ਸਿੱਧੂ ਫਾਰਮ ਬੰਬੀ ਜਿੱਥੇ ਇਹ ਲੋਕੇਸ਼ਨ ਹੈਗੀ ਜੋ ਜਿੱਦਾਂ ਮੂਸਾ ਪਿੰਡ ਨੂੰ ਇੱਕ ਚੱਲ ਜਾਂਦਾ ਆ ਰਾਹ ਅਤੇ ਇੱਕ ਜਿਹੜਾ ਗਾਗੋਵਾਲ ਸਾਈਡ ਵੱਲ ਨੂੰ ਆਉਂਦਾ ਨਾ ਜਿੱਧਰ ਬਾਈ ਦਾ ਸਟੈਚੂ ਲੱਗਾ ਆ ਉੱਧਰ ਨੂੰ ਅੱਗੇ ਆਈ ਜਾਣਾ ਅਤੇ ਉੱਥੇ ਇਹ ਲੋਕੇਸ਼ਨ ਆ ਸਿੱਧੂ ਬਾਈ ਦੇ ਖੇਤ ਜਿੱਥੇ ਆ ਸਿੱਧੂ ਫਾਰਮ ਆ ਅਤੇ ਜਿੱਥੇ ਉਹ ਬਣਾਈ ਹੈ ਲੋਕੇਸ਼ਨ 'ਚ ਇੱਕ ਸਿੱਧੂ ਬਾਈ ਦੀ ਆਹ ਬਣਾਈ ਜੋ ਨਵਾਂ ਜਿਹੜੀ ਪੇਂਟਿੰਗ ਬਣਾਈ ਆ ਇਹ ਅਜੇ ਮੇ ਬੀ 29 ਮਈ ਨੂੰ ਬਣਾਈ ਹੈ ਇਹ ਉੱਧਰ ਬਾਈ ਸਿੱਧੂ ਦੀ ਉਹ ਸਾਈਡ 'ਤੇ ਕੋਠੀ ਆ ਆਹ ਸਟੈਡ 'ਤੇ ਸਟੈਚੂ ਆ ਅਤੇ ਇੱਥੇ ਪੇਂਟਿੰਗ ਬਣਾਈ ਆ ਆਹ ਦੁਕਾਨ 'ਚ ਹੀ ਲੱਗੇ ਹੁਣ ਫਿਰ ਚੱਲਦੇ ਹਾਂ ਆਪਾਂ ਘਰ ਨੂੰ ਹੀ ਕੋਠੀ ਵੀ ਆਪਾਂ ਅੱਜ ਅੰਦਰੋਂ ਵੀ ਦੇਖ ਲਈ ਆ ਹੈ ਨਾ ਅਤੇ ਪਹਿਲਾਂ ਬਾਕੀ ਮਤਲਬ ਫੁੱਲ ਡਿਟੇਲ ਵਾਲਾ ਵਲੌਗ ਉਹ ਮੈਂ ਸਾਰਾ ਪਹਿਲਾਂ ਬਣਾਇਆ ਵਲੌਗ ਅਤੇ ਉਹ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗਾ ਤੁਸੀਂ ਚੈੱਕ ਕਰ ਲਿਓ ਉਹ 'ਚ ਮੈਂ ਸਾਰਾ ਬਾਈ ਦਾ ਪਹਿਲਾ ਘਰ ਸਾਰੇ ਟਰੈਕਟਰ ਵਗੈਰਾ ਅਤੇ ਬਾਈ ਦਾ ਸਟੈਚੂ ਸਾਰਾ ਕੁਝ ਮੈਂ ਦਿਖਾਇਆ ਅਤੇ ਆਹ ਵਲੌਗ ਜਿਹੜਾ ਉਹਦੇ ਨਾਲ ਡਿਫਰੈਂਟ ਆ
ਸੋ ਉਹ ਵੀ ਤੁਸੀਂ ਚੈੱਕ ਕਰ ਲਿਓ ਤੇ ਹੁਣ ਆਪਾਂ ਚੱਲਦੇ ਹਾਂ ਘਰੇ ਫਿਰ ਸੋ ਫਾਈਨਲੀ ਗਾਈਸ ਆਪਾਂ ਘਰੇ ਪਹੁੰਚ ਚੁੱਕੇ ਹਾਂ ਸੋ ਵਲੌਗ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਐਂਡ ਮਿਲਦੇ ਹਾਂ ਫਿਰ ਇੱਕ ਨਵੇਂ ਵਲੌਗ ਦੇ ਵਿੱਚ ਟਿਲ ਦੈਨ ਟਾਟਾ ਗੁੱਡ ਬਾਏ।